पंजाब अते हरियाणा हाई कोर्ट तो राहत मिलन तो बाद मनीषा गुलाटी ने मुड़ पंजाब राज महिला कमीशन दी चेयरमैन दा अहुदा संभाल लिया है। अहुदा संभालदे ही मनीषा गुलाटी दा पहला बयान सामने आया है। उन्होंने कहा कि इस सब परमात्मा दी कृपा सदका होया है। इस दे नाल ही उन्होंने मुख्यमंत्री मान अते पंजाब सरकार दा धन्यवाद कर दिया, अफसर शाही दा भी धन्यवाद किया। ਉਹਨਾਂ ਦੀ ਅਦਾਲਤ ਵਿੱਚ ਜਾਣ ਦਾ ਇੱਕੋ ਇੱਕ ਕਾਰਨ ਇਹ ਸੀ ਕਿ ਜਦੋਂ ਤੋਂ ਕਮਿਸ਼ਨ ਬਣਿਆ ਹੈ ਕਾਰਜਕਾਲ ਵਿੱਚ ਤਰੱਕੀਆਂ ਹੋਈਆਂ ਸਨ। ਨੀਸ਼ਾ ਗੁਲਾਟੀ ਨੇ ਕਿਹਾ ਕਿ ਉਹਨਾਂ ਦਾ ਸਰਕਾਰ ਨਾਲ ਕੋਈ ਮਤਭੇਦ ਨਹੀਂ, ਉਹ ਪੰਜਾਬ ਸਰਕਾਰ ਦਾ ਪੂਰਾ ਸਤਿਕਾਰ ਕਰਦੇ ਹਨ। ਅਦਾਲਤ ਵਿੱਚ ਸਿਰਫ ਇਸ ਲਈ ਗਈ ਸੀ ਕਿਉਂਕਿ ਸਰਕਾਰ ਨੇ ਕਿਹਾ ਸੀ ਕਿ ਮਿਆਦ ਵਧਾਉਣ ਦਾ ਕੋਈ ਨਿਯਮ ਨਹੀਂ, ਜਦਕਿ ਮੇਰਾ ਮੰਨਣਾ ਹੈ ਕਿ ਕਮਿਸ਼ਨ ਦੇ ਗਠਨ ਤੋਂ ਬਾਅਦ ਇਹ ਸਹੂਲਤਾਂ ਉਪਲਬਧ ਹੈ। ਇਹ ਹੁਕਮ ਸਰਕਾਰ ਨੇ ਪਿਛਲੇ ਦਿਨੀ ਵਾਪਸ ਲੈ ਲਿਆ ਸੀ, ਇਸ ਲਈ ਉਹ ਸਰਕਾਰ ਦਾ ਧੰਨਵਾਦ ਕਰਦੇ ਹਨ ਔਰ ਮੁੱਖ ਮੰਤਰੀ ਨੂੰ ਮਿਲਣ ਦਾ ਮੌਕਾ ਲੱਭ ਰਹੇ ਹਨ। ਉਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਮੁੱਖ ਮੰਤਰੀ ਉਹਨਾਂ ਨੂੰ ਇੱਕ ਮੌਕਾ ਜ਼ਰੂਰ ਦੇਣਗੇ। ਜੇਕਰ ਮੁੱਖ ਮੰਤਰੀ ਨੂੰ ਉਹਨਾਂ ਦੇ ਕੰਮ ਬਾਰੇ ਕੋਈ ਸ਼ਿਕਾਇਤ ਹੈ ਤਾਂ ਉਹ ਉਹਨਾਂ ਨਾਲ ਜ਼ਰੂਰ ਗੱਲ ਕਰਨਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹ ਆਪਣੇ ਅਹੁਦੇ ਤੇ ਬਣੇ ਰਹਿਣ ਜਾਂ ਨਾ ਰਹਿਣ, ਪਰ ਉਹ ਹਰ ਪਲ ਪੰਜਾਬ ਨੂੰ ਸਮਰਪਿਤ ਰਹਿਣਗੇ।